ਅੱਜ ਅਸੀਂ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਸੁਹਾਗ ਜਵੈਲਰੀ ਐਂਡ ਲਹਿੰਗਾ ਹਾਊਸ, ਜੋ ਕਿ ਮੇਨ ਬਾਜ਼ਾਰ ਸਰਹੰਦ ਵਿਖੇ ਹੈ। ਇੱਥੇ ਬੇਹੱਦ ਵਧੀਆ ਕੁਆਲਿਟੀ ਦੇ ਬਹੁਤ ਖੂਬਸੂਰਤ ਲਹਿੰਗੇ ਬਹੁਤ ਵਾਜਿਬ ਦਾਮਾਂ ਤੇ ਮਿਲਦੇ ਨੇ। ਦੂਰੋਂ ਦੂਰੋਂ ਗ੍ਰਾਹਕ ਇੱਥੇ ਲਹਿੰਗੇ ਖਰੀਦਣ ਆਉਂਦੇ ਨੇ। ਸੁਹਾਗ ਲਹਿੰਗਾ ਹਾਊਸ ਆਪਣੇ ਇਲਾਕੇ ਦੇ ਵਿੱਚ ਇੱਕ ਬ੍ਰਾਂਡ ਹੈ। ਵਿਆਹ ਸ਼ਾਦੀਆਂ ਜਾਂ ਪਾਰਟੀ ਦੇ ਉੱਪਰ ਲਹਿੰਗਾ ਪਹਿਨਣ ਦੇ ਸ਼ੌਕੀਨ ਹੋ, ਖੂਬਸੂਰਤ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ, ਤਾਂ ਫਿਰ सुहाग लहंगा हाउस जरूर पहुंचो। इथों का स्टाफ बेहद मेहनती ते तजुर्बेकार है। सारी टीम ने इथों के ओनर नाल गलबात की, जिन्होंने सानू सुहाग ज्वेलरी एंड लहंगा हाउस बारे विस्तृत जानकारी दी। आओ लेके चलते हैं तुहानू सुहाग ज्वेलरी एंड लहंगा हाउस सरहंद। ਮਿਲਾਨ ਜਾ ਰਹੇ ਸੁਹਾਗ ਜਵੈਲਰ ਤੇ ਲਹਿੰਗਾ ਹਾਊਸ ਵਾਲਿਆਂ ਦੇ ਸਾਰੇ ਸਟਾਫ ਦੇ ਨਾਲ। ਆਪਾਂ ਦੇਖ ਸਕਦੇ ਹਾਂ ਕਿ ਬੱਚੇ ਜਿਹੜੇ ਹੈਗੇ ਆ ਵੱਖ ਵੱਖ ਪਿੰਡਾਂ ਤੋਂ ਆ ਕੇ ਸੇਵਾ 'ਚ ਲੱਗੇ ਹੋਏ ਨੇ। ਬੇਟਾ ਕਿੱਦਾਂ ਮਹਿਸੂਸ ਕਰਦੇ ਇੱਥੇ? ਬਹੁਤ ਅੱਛਾ ਮਹਿਸੂਸ ਕਰਦੇ ਆ ਜੀ, ਇੱਥੇ ਸਾਡੀ ਇੱਕ ਫੈਮਿਲੀ ਬਣ ਚੁੱਕੀ ਹੈ। ਸੁਬਾਹ ਨੇ ਸ਼ਾਮ ਤੱਕ ਜਾਂਦੇ ਫੈਮਿਲੀ ਹੈ, ਬਟ ਇੱਥੇ ਦਾ ਮਾਹੌਲ ਕਿਸ ਤਰ੍ਹਾਂ ਬਹੁਤ ਹੀ ਫਾਈਨ ਹੈ, ਔਰ ਇੱਥੇ ਆ ਕੇ ਬਹੁਤ ਅੱਛਾ ਲੱਗਦਾ, ਜਿਵੇਂ ਆਪਣੀ ਫੈਮਿਲੀ ਦੇ ਵਿੱਚ ਅਸੀਂ ਵਰਕ ਕਰ ਰਹੇ ਹਾਂ। ਸਾਰਿਆਂ ਨੇ ਖੁਸ਼ ਹੋ ਬਈ? ਹਾਂਜੀ, ਸਾਰੇ ਖੁਸ਼ ਹੋ ਜੀ। ਵੀਰ ਜੀ, ਸੁਹਾਗ ਲਹਿੰਗਾ ਜਿਹੜਾ ਕਿ ਥੋੜ੍ਹੇ ਸਮੇਂ ਦੇ ਵਿੱਚ ਹੀ ਲੋਕਾਂ ਦੀ ਦਿਲਾਂ ਦੀ ਧੜਕਣ ਬਣ ਚੁੱਕਿਆ, ਔਰ ਲੋਕ ਬੜਾ ਰੈਫਰ ਕਰਦੇ ਨੇ, ਕਿਉਂਕਿ ਤੁਹਾਡੇ ਰੇਟਸ ਜਿਹੜੇ ਹੈਗੇ ਆ ਬੜੇ ਕੰਪਲੀਮੈਂਟਰੀ ਨੇ, ਔਰ ਇਸ ਏਰੀਏ ਨੂੰ ਦੇਖ ਕੇ ਜਿਸ ਤਰੀਕੇ ਨਾਲ ਤੁਸੀਂ ਇਸ ਪੂਰੀ ਧਰਤੀ 'ਤੇ ਬੈਠੇ ਹੋ ਔਰ ਲੋਕਾਂ ਨੂੰ ਇੱਕ ਵਧੀਆ ਨੈਟਵਰਕ ਦੇ ਰਹੇ ਹੋ, ਅਸੀਂ ਜਿੱਦਾਂ ਕਸਟਮਰਸ ਨਾਲ ਵੀ ਗੱਲ ਕੀਤੀ, ਕੀ ਕਹਿਣਾ ਚਾਹੋਗੇ? ਤਾਂ ਲੋਕਾਂ ਦਾ ਪਿਆਰ ਇਹ ਜੀ, ਜਿੰਨਾ ਜ਼ਿਆਦਾ ਮਿਲੇ ਤਾਂ ਉਨਾ ਜ਼ਿਆਦਾ ਵੰਡੇ ਵਾਲਾ ਕੰਮ ਹੁੰਦਾ। ਜਿਹੜਾ ਜਿਹੋ ਜਿਹਾ ਮਿਲਦਾ ਜਾਂਦਾ ਤਾਂ ਉਹ ਜਿਹਾ ਬੰਦਾ ਵੰਡਦਾ ਜਾਂਦਾ, ਤਾਂ ਉਹ ਕੰਮ ਹੈ। ਵੈਸੇ ਵੀ ਅਸੀਂ ਚਾਹੁੰਦੇ ਹਾਂ ਕਿ ਉਰੇ ਸ਼ਹਿਰ ਦੇ ਵਿੱਚ ਆਪਣੇ ਇਲਾਕੇ ਦੇ ਵਿੱਚ ਇਹੋ ਜਿਹਾ ਕਰੀਏ, ਤਾਂ ਕਿ ਸਾਡੇ ਸ਼ਹਿਰ ਦਾ ਵੀ ਨਾਮ ਬਣੇ। ਪਹਿਲਾਂ ਹੀ ਪੂਰੇ ਵੈਸੇ ਤਾਂ ਮਹਾਂਪੁਰਸ਼ਾਂ ਦੀ ਧਰਤੀ ਹੈ, ਉਰੇ ਇਹੋ ਜਿਹੀ ਕੋਈ ਕਮੀ ਨਹੀਂ, ਪਰ ਸਾਡੇ ਵੱਲੋਂ ਵੀ ਕੋਈ ਇਹੋ ਜਿਹੀ ਸੇਵਾ ਚਾਹੀਦੀ, ਸਾਡੇ ਸ਼ਹਿਰ ਨੂੰ ਅਸੀਂ ਹੋਰ ਰੌਣਕ ਵਧਾ ਪਾਈਏ ਆਪਣੇ ਕੰਮ ਦੇ ਰਾਹੀਂ। ਸਹੀ, ਲੋਕ ਉਰੇ ਦੇ ਲੋਕ ਛੋਟੇ ਟਾਊਨ ਹੋਣ ਕਰਕੇ ਲੋਕ ਆਲੇ ਦੁਆਲੇ ਬਹੁਤ ਜਾਂਦੇ ਨੇ, ਅਸੀਂ ਚੰਨੇ ਕੁਝ ਐਸਾ ਕੰਸੈਪਟ ਦਈਏ ਉਰੇ, ਤਾਂ ਕਿ ਲੋਕ ਉਰੇ ਦੇ ਉਰੇ ਹੀ ਜੁੜਨ, ਇਸ ਸ਼ਹਿਰ ਦੇ ਲੋਕ ਇਸ ਸ਼ਹਿਰ ਦੇ ਨਾਲ ਹੀ ਜੁੜਨ, ਉਰੇ ਦੇ ਸ਼ਹਿਰ ਨੂੰ ਤਰੱਕੀ ਮਿਲੇ, ਤਾਂ ਕਿ ਬਾਹਰ ਨਾ ਜਾਣ ਬਹੁਤ ਜ਼ਿਆਦਾ, ਤਾਂ ਉਰੇ ਦਾ ਸ਼ਹਿਰ ਵੀ ਗਰੋਥ ਕਰੇ, ਕਿਸੇ ਨਾ ਕਿਸੇ ਬਹਾਨੇ ਇਸ ਸ਼ਹਿਰ ਨੂੰ ਤਰੱਕੀ ਆਵੇ। ਭੈਣ ਜੀ, ਜਿੱਦਾਂ ਪਹਿਲਾਂ ਲਹਿੰਗਾ ਲੈਣ ਲਈ ਲੋਕਾਂ ਨੂੰ ਲੁਧਿਆਣੇ ਜਾਣਾ ਪੈਂਦਾ ਸੀ, ਚੰਡੀਗੜ੍ਹ ਜਾਣਾ ਪੈਂਦਾ ਸੀਗਾ, ਹੁਣ ਇਸ ਧਰਤੀ 'ਤੇ ਮਿਲ ਰਿਹਾ, ਕੀ ਕਹਿਣਾ ਚਾਹੋਗੇ ਕਿ ਆਸ ਪਾਸ ਦੇ ਪਿੰਡਾਂ ਨੂੰ ਬੜੀ ਇੱਕ, ਕਿਉਂਕਿ ਅੱਜ ਰਿਵਾਜ਼ ਇਸ ਚੀਜ਼ ਦਾ ਹੋ ਗਿਆ ਕਿ ਮੈਰਿਜ 'ਤੇ ਲਹਿੰਗੇ ਜਿਹੜੇ ਹੈਗੇ ਤਕਰੀਬਨ ਪਾਏ ਜਾਂਦੇ ਨੇ, ਔਰ ਤੁਸੀਂ ਬੜੇ ਕਿਫਾਇਤੀ ਰੇਟ ਦੇ ਵਿੱਚ ਲੁਧਿਆਣੇ ਚੰਡੀਗੜ੍ਹ ਵਾਲੇ ਰੇਟ ਨਹੀਂ ਬਲਕਿ ਸਰਹੰਦ ਦੇ ਸ਼ਹਿਰ 'ਚ ਬੈਠੇ ਹੋ, ਇੱਥੇ ਤੁਸੀਂ ਉਹੋ ਜਿਹੇ ਈਜ਼ੀ ਗੋਇੰਗ ਜਿਹਾ ਉਹਨਾਂ ਨਾਲ ਕੰਮ ਕਰ ਰਹੇ ਹੋ, ਜਿਹਦੇ ਨਾਲ ਉਹਨਾਂ ਨੂੰ ਕੋਈ ਫੀਲਿੰਗ ਨਹੀਂ ਹੁੰਦੀ ਕਿ ਬਹੁਤ ਜ਼ਿਆਦਾ ਸਾਡੇ ਪੈਸੇ ਲੱਗਦੇ ਆ। ਨਹੀਂ, ਐਕਚੁਅਲੀ ਕਿਆ ਹੈ ਕਿ ਇਹ ਕਨਸੈਪਟ ਨਿਆ ਹਜੇ ਸਟਾਰਟਿੰਗ ਹੈ, ਤੋ ਇਹ ਹੈ ਕਿ ਇੱਥੇ ਦੇ ਕਸਟਮਰ ਨੂੰ ਉਹਨਾਂ ਦੇ ਉਹ ਹੋਵੇ ਧਿਆਨ, ਵੈਰਾਇਟੀ ਮੇਨ, ਉਹਨਾਂ ਨੂੰ ਵੈਰਾਇਟੀ ਚਾਹੀਦੀ ਹੈ, ਉਹੀ ਕੋਸ਼ਿਸ਼ ਕਰਦੇ ਹਾਂ ਕਿ ਸਹੀ ਰੇਂਜ ਦੇ ਵਿੱਚ 70 ਸਹੀ ਮਿਲ ਸਕੇ। ਬੇਟਾ, ਅੱਜ ਕੱਲ੍ਹ ਦਾ ਯੂਥ ਜਿਹੜਾ ਬਾਹਰ ਭੱਜ ਰਿਹਾ, ਲੇਕਿਨ ਤੁਸੀਂ ਆਪਣੇ ਮਦਰ ਫਾਦਰ ਦੇ ਨਾਲ ਹੀ ਇੱਥੇ ਪੜ੍ਹ ਰਹੇ ਹੋ, ਕੀ ਕਹਿਣਾ ਚਾਹੋਗੇ? इंडिया ਦੇ ਵਿੱਚ ਹੀ ਅਗਰ ਬੰਦਾ ਮਿਹਨਤ ਕਰਦਾ ਹੈ, ਬੇਸਿਕਲੀ ਹਮਾਰੇ ਅਗਰ ਹਮ ਯਹੀਂ ਪੇ ਕੰਮ ਕਰੇਂਗੇ ਤੋ ਪਹਿਲੀ ਬਾਤ ਤੋ ਫੈਮਿਲੀ ਸਪੋਰਟ ਮਿਲੇਗਾ ਪੂਰਾ, ਉਨਕੀ ਹੈਲਪ ਹੋ ਜਾਏਗੀ, ਔਰ ਸੈਕੰਡਲੀ ਯਹਾਂ ਪੇ ਜਾ ਕੇ ਹਮ ਇੰਡੀਆ ਕੋ ਡਿਵੈਲਪ ਕਰ ਪਾਏਂਗੇ।
ज़रूरी नहीं है कि बाहर जाके पैसे कमा सकते हैं, कुछ भी कर सकते हैं, इंडिया में रह के भी बहुत कुछ कर सकते हैं, ज़रूरी नहीं है, कोई मोटिव नहीं है बाहर जाने का। और मदर फादर को जैसे खुशी होती है जब आप स्कूल से या कॉलेज से आते हो, उनके साथ काम करते हो, तो उनको भी मज़ा आता है और तुम्हें भी मज़ा आता है। नहीं, वो तो आना ही चाहिए, मज़ा आना ही चाहिए, क्योंकि पेरेंट्स के साथ काम करना, बस इंसान को मज़ा आनी चाहिए अगर पेरेंट्स के साथ काम करता है तो। पेरेंट्स को भी प्राउड फील होता है, बच्चे को भी खुद प्राउड फील होता है कि पेरेंट्स की हेल्प कर पा रहे हैं।